ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਆਪਣੇ ਘਰਾਂ ਵਿੱਚ ਠੀਕ ਅਤੇ ਸੁਰੱਖਿਅਤ ਹੋਵੋਗੇ। ਅਸੀਂ ਆਪਣੀ ਵਿਆਕਰਨ ਦਾ ਅਗਲਾ ਭਾਗ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਲਿਖਣ ਕਲਾ। ਪਿਆਰੇ ਬੱਚਿਓ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਲਿਖਣ ਕਲਾ ਦੇ 3 ਭਾਗ ਹੁੰਦੇ ਹਨ: ਲੇਖ, ਪੱਤਰ ਅਤੇ ਕਹਾਣੀ। ਅੱਜ ਅਸੀਂ ਆਪਣੀ ਅਗਲੀ ਕਹਾਣੀ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਂ ਹੈ ਲਾਲਚੀ ਕੁੱਤਾ। ਇੱਕ ਵਾਰ ਇੱਕ ਭੁੱਖਾ ਕੁੱਤਾ ਭੋਜਨ ਦੀ ਭਾਲ ਵਿੱਚ ਘੁੰਮ ਰਿਹਾ ਸੀ। ਉਸਨੇ ਮੀਟ ਦੀ ਦੁਕਾਨ ਤੋਂ ਮਾਂਸ ਦਾ ਟੁਕੜਾ ਚੁਰਾ ਲਿਆ। ਉਹ ਮਾਂਸ ਨੂੰ ਖਾਣ ਲਈ ਸ਼ਹਿਰ ਦੇ ਬਾਹਰ ਵੱਲ ਚੱਲ ਪਿਆ। ਉਹ ਇੱਕ ਨਦੀ ਦੇ ਪੁਲ ਉੱਪਰੋਂ ਦੀ ਲੰਘ ਰਿਹਾ ਸੀ। ਅਚਾਨਕ ਉਸਨੇ ਆਪਣਾ ਪਰਛਾਵਾਂ ਨਦੀ ਵਿੱਚ ਦੇਖਿਆ। ਉਸਨੇ ਸਮਝਿਆ ਕਿ ਕੋਈ ਹੋਰ ਕੁੱਤਾ ਹੈ, ਜਿਸ ਦੇ ਮੂੰਹ ਵਿੱਚ ਮਾਂਸ ਦਾ ਟੁਕੜਾ ਹੈ। ਉਸ ਕੁੱਤੇ ਕੋਲੋਂ ਮਾਂਸ ਦਾ ਟੁਕੜਾ ਖੋਹਣ ਲਈ ਭੌਂਕਣਾ ਸ਼ੁਰੂ ਕੀਤਾ ਤੇ ਉਸ ਦਾ ਆਪਣਾ ਵੀ ਮਾਂਸ ਦਾ ਟੁਕੜਾ ਪਾਣੀ ਵਿੱਚ ਡਿੱਗ ਗਿਆ ਤੇ ਉਹ ਲਾਲਚ ਕਰਕੇ ਆਪਣਾ ਮਾਂਸ ਦਾ ਟੁਕੜਾ ਵੀ ਗਵਾ ਬੈਠਾ ਸੀ। ਪਿਆਰੇ ਬੱਚਿਓ, ਇਸ ਲਈ ਸਾਨੂੰ ਕਦੇ ਵੀ ਕਿਸੇ ਚੀਜ਼ ਦਾ ਲਾਲਚ ਨਹੀਂ ਕਰਨਾ ਚਾਹੀਦਾ। ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ, ਸਿੱਖਿਆ ਲਾਲਚ ਬੁਰੀ ਬਲਾ ਹੈ, ਕਿ ਸਾਨੂੰ ਕਦੇ ਵੀ ਕਿਸੇ ਚੀਜ਼ ਦੇ ਲਈ ਲਾਲਚ ਨਹੀਂ ਕਰਨਾ ਚਾਹੀਦਾ। ਬੱਚਿਓ, ਇਸ ਕਹਾਣੀ ਨੂੰ ਪੜ੍ਹੋ, ਸਮਝੋ ਅਤੇ ਯਾਦ ਕਰੋ। ਧੰਨਵਾਦ।